तुहाडे लई छोटा जिहा गिफ्ट है ना, ये जनाब तुहाडे ते कोई दैन है ना कोई आसान है। बस उन्हें गड्डी खाई दी सुट दिती है ते ए मेरा हैड जिहड़ा सी ना उपरों ए सारा लत्त के उत्तों पोर्शन ते इत्थे कन्नां दे कोल लटकण डिया सी। उस तो बाद मैनू नहीं होश रही कि होया तो की नहीं होया। घर वालों पता लग गया, उत्थे टीवी से न्यूज़ चल गई, बचना बुचना तो कोई नहीं गा, तो जे मर जाए तो इनू उत्थे हस्पताल उत्थे सुट के ना तो शबीर शाह की डेड बॉडी लै जाओ घर। बिस्मिल्लाह रहमान रहीम। नाजरीन तुहाडी खिदमत च हाजिर है जी, तुहाडा होस्ट बाबर बेग और अलहमदुल्ला खिदमत इंसानियत के सिलसिले च। जनाब अज मैं हाजिर होया फरक खान साहब ने जी। वक्त दिखाता है रंग कैसे कैसे, खा गई ये ज़मीन नौजवान कैसे कैसे, दुनिया फानी है, इंसान दे आन दा जिहड़ा कायनात ते मकसद है वो मुहब्बत भाईचारा अमन। सो शायद असी अपना फर्ज भुल गए हाँ। मेरे नाल अज जिहड़ी शख्सियत है पाकिस्तान फिल्म इंडस्ट्री दे नामवर कैमरामैन फोटोग्राफर और दुनिया ते एक ऐसा इन्होंने काम जिहड़ा मुतारफ करवाया कि हाथ नाल एक वक्त सी जदों कंप्यूटर दुनिया दे मौजूद नहीं सन, हाथ नाल पोस्टर जिहड़ा डिज़ाइन किया जाता सी और बनाया जाता सी, और इन्होंने माजी करीब च बहुत पाकिस्तान दे नामवर डायरेक्टर जिहड़े सन नाम लैंदे आ, एक लिस्ट बन जाएगी, नज़रो इस्लाम साहब, इदरान समी खान, मतलब गुंगड़ जैसी अपना सैयद नूर साहब, शहजाद रफीक, संगीता बेगम, कबाल कश्मीरी, पाकिस्तान दे जिन्हें भी लेंजड मतलब माया नाज नाम ने सारे दे नाल काम किया और अपने काम का लोया मनवाया। और इस तरह ही ये साडा जिहड़ा बलाई इलाका है शुगरां, उत्थे एक फिल्म की शूटिंग करन वास्ते गए, एक हादसे का शिकार हो गए। ये गल 2014-31 मार्च की है, अज 30 मार्च जो मैं इंटरव्यू कर रहे हैं और अज इस हादसे नूं 9 साल बीत चुके ने, लेकिन 9 साल च दोबारा इंडस्ट्री नज़र नहीं आए, सिर्फ इस बैड पर नज़र आ रहे हैं। लेकिन इस बैड पर इन्हों कौन कौन वेखण आया तो किते किते नाल मुलाकात हुई, की होया, शबो रोज़ किस तरह गुजर रहे हैं, हादसा किस तरह पेश आया, इन्हों की लाइफ स्टोरी के हवाले ना गल करांगे फरक खान साहब ना। अस्सलाम वालेकुम जी। वालेकुम सलाम जी। फरक साहब जी, पूरे अपने 2 मार्च में मैं इतों गया वहाँ उत्ते शेख अकरम साहब के नाल फिल्म की शूटिंग से, मैं नहीं सी जा रहा उत्थे, मैं अपने ऑफिस बैठा अपने वड्डे भाई एस इकबाल साहब को, मैं नहीं सी जा रहा, मैं पैसे घट दे रहे सी, मैं जाने नहीं सी चाह रहा उस फिल्म से, मेरा दिल ही नहीं सी चाह रहा। तो अकरम साहब का उत्थे फोन आ गया कि यार तू मेरे ना चल, मैं उन्होंने कोलों, मैं कि अकरम साहब मैं तुहाडी फिल्म ही नहीं करनी है, कहिंदे नहीं यार तू मेरे ना चल, मैं तेरे अलावा किसी को काम नहीं करवाना चाहता, तो मैं तैनूं वध पैसे दे देंगा, बहुते पैसे दे देंगा, तो तू मेरे नाल चल। मैं कहा अच्छा चलो ठीक है, मैं चले जाना। वो ऐसी बात साहब ने मनु कहिंदे यार छड्ड यार, तू किस नाल शूटिंग ते जाना है, छड्ड दे तू, इतें ही काम मैंने है, तू इत छड़ ना जा स्टूडियो। मैं क्या नहीं जी भैन चले जाना, मैं जाके घर आना, वो सारे यार दोस्त है टेक्नीशियन ने मेरे, तो मैं दिल लगा रहेगा उत्थे, लो जी मैं उत्थे चला गया। 30 दिन पूरे मैं उत्थे काम किया है, 31 मार्च तक रात में उत्थों 12 बजे जिसले चले हैं तो चलन लगे हैं, तो मैं उन्होंने रोकया, मैं क्या यार मेरा पता नहीं क्यों दिल नहीं कर रहा गड्डी ते जाने लई, मैं डर लगता पे बस से जान लगे, तो इस तरह करो यार तुम सवेरे चले जाना इतों। तो मैं वो टेक्नीशियन अपने वो अपने असिस्टेंट डायरेक्टर से अपने दोवें भरा, तो मैं उन्होंने कहा, मैं क्या यार सुबह चले जाइए असी तो बेहतर नहीं गा। उन्होंने कहा नहीं यार नाश्ता वगैरह ये वो सारा जी, तुम इस तरह करो मैं सुबह का नाश्ते से पैसे भी मैं दे देंगा, सुबह सुबह मैं चलांगे लोए लोए निकलांगे इतों तो आराम नाल पहुँच जावे, रात में सफ़र नहीं चंगा गा। वो प्रोडक्शन वाला जिहड़ा गा सी उन्हें कहा जी नहीं शेख साहब का ऑर्डर है, रात में ही निकलना। अच्छा फिल्म फिल्म कि
ਇਹ ਸ਼ੇਖ ਅਕਰਮ ਸਾਹਿਬ ਦੀ ਕੋਈ ਪਸ਼ਤੋ ਫਿਲਮ ਹੈਗੀ ਸੀ। ਅੱਛਾ। ਮੈਨੂੰ ਨਾਮ ਨਹੀਂ ਇਸ ਵੇਲੇ ਉਹਦਾ ਯਾਦ ਹੈਗਾ, ਪਸ਼ਤੋ 'ਚ ਸੀ ਅਤੇ ਉਸ ਫਿਲਮ ਵਾਸਤੇ ਤੇ ਉਹੀ ਹੋਇਆ ਕਿ ਰਾਤ ਨੂੰ ਮੈਂ ਘਰ ਫੋਨ ਕੀਤਾ ਉਸ ਵੇਲੇ, ਮੈਂ ਕਿਹਾ ਅਸੀਂ ਹੁਣ ਨਿਕਲਣ ਲੱਗੇ, 12 ਵੱਜ ਗਏ ਨੇ ਅਤੇ ਬੱਚਿਆਂ ਨੂੰ ਉਹਨਾਂ ਨੂੰ ਦੱਸਣਾ, ਮੈਂ ਸਵੇਰੇ ਉਹਨਾਂ ਨੂੰ ਸਰਪ੍ਰਾਈਜ਼ ਦਿਆਂਗਾ। ਅਤੇ ਮੇਰਾ ਇੱਕ ਦੋਸਤ ਹੈਗਾ ਜੀ ਲਿਆਸ, ਰਾਇਲ ਪਾਰਕ ਰਹਿੰਦਾ, ਅੱਲਾ ਬਖਸ਼ੋ ਵੀ ਫੌਤ ਹੋ ਗਿਆ। ਅਤੇ ਮੈਂ ਕਿਹਾ ਯਾਰ ਉਹ ਫੌਤ ਹੋ ਗਿਆ ਉੱਥੇ, ਅਤੇ ਮੈਂ ਉਹਦੀ ਸਵੇਰੇ ਜਿਹੜਾ ਨਾ ਮੈਂ ਉਹਦਾ ਉਹਦੇ ਘਰ ਪਹਿਲੇ ਅਫਸੋਸ ਕਰਕੇ ਅਤੇ ਫਿਰ ਮੈਂ ਆਪਣੇ ਘਰ ਜਾਵਾਂਗਾ। ਮੈਂ ਡਰਾਈਵਰ ਨੂੰ ਵੀ ਕਿਹਾ, ਮੈਂ ਕਿਹਾ ਯਾਰ ਤੂੰ ਇੱਧਰੋਂ ਮੀਨਾਰੇ ਪਾਕਿਸਤਾਨ ਵੱਲੋਂ ਜਾਈ, ਤਾਂ ਕਿ ਮੈਂ ਉਹਦਾ ਆਪਣੇ ਦੋਸਤ ਦਾ ਅਫਸੋਸ ਕਰਕੇ ਅਤੇ ਫਿਰ ਭਾਵੇਂ ਸਵੇਰੇ 6 ਵਜੇ ਹੀ ਪਹੁੰਚੀਏ, ਅਤੇ ਉੱਥੋਂ ਮੈਂ ਰਕਸ਼ਾ ਲੈ ਕੇ ਚਲੇ ਜਾਵਾਂਗਾ ਅਤੇ ਤੂੰ ਸਟੂਡੀਓ ਸਟਾਫ ਨੂੰ ਲੈ ਕੇ ਚਲੇ। ਉਹਨੇ ਕਿ ਠੀਕ ਹੈ। ਬਸ ਉਹ ਰਾਤ ਨੂੰ ਬੱਸ ਚੱਲੀ ਉੱਥੋਂ, ਅਤੇ ਉਹਨੇ ਗੱਡੀ ਨਹੀਂ ਸੀ ਚਲਾਉਣੀ ਆਉਂਦੀ ਉਹਨੂੰ ਪ੍ਰੋਪਰਲੀ, ਅਤੇ ਬਸ ਉਹਨੇ ਗੱਡੀ ਖਾਈ ਦੀ ਛੁੱਟ ਦਿੱਤੀ ਹੈ। ਉਸ ਤੋਂ ਬਾਅਦ ਮੈਨੂੰ ਸਿਰਫ ਇੰਨਾ ਕੀ ਹੋਸ਼ ਹੈਗਾ ਵੇ ਕਿ ਮੈਨੂੰ, ਮੈਂ ਉਹਨਾਂ ਨੂੰ ਸਿਰਫ ਇੱਕ ਲਫਜ਼ ਕਹਿ ਰਿਹਾ ਕਿ ਮੈਨੂੰ ਇੱਥੋਂ ਲਾਹੌਰ ਰੈਫਰ ਕਰ ਦਿਓ। ਉੱਥੋਂ CMH ਵਾਲਿਆਂ ਨੇ ਸਾਨੂੰ ਉੱਥੋਂ ਰੈਸਕਿਊ ਕੀਤਾ ਰਾਤ ਨੂੰ, ਅਤੇ ਇਹ ਮੇਰਾ ਹੈੱਡ ਜਿਹੜਾ ਸੀ ਨਾ ਉੱਪਰੋਂ, ਇਹ ਸਾਰਾ ਲੱਥ ਕੇ ਉੱਥੋਂ ਪੋਰਸ਼ਨ, ਅਤੇ ਇੱਥੇ ਕੰਨਾਂ ਦੇ ਕੋਲ ਲਟਕਣ ਡਿਆ ਸੀ। ਅਤੇ ਮੈਂ ਉਹਨਾਂ ਨੂੰ ਬਾਰ ਬਾਰ ਕਹਿ ਰਿਹਾ ਸੀ ਕਿ ਮੈਨੂੰ ਲਾਹੌਰ ਰੈਫਰ ਕਰ ਦਿਓ, ਮੇਰੇ ਉੱਥੇ ਭੈਣਾਂ ਭਰਾ ਬੀਵੀ ਬੱਚੇ ਸਾਰੇ ਹੈਗੇ ਨੇ, ਮੈਂ ਇੱਥੇ ਨਹੀਂ ਰਹਿਣਾ ਚਾਹੁੰਦਾ। ਉਸ ਤੋਂ ਬਾਅਦ ਮੈਨੂੰ ਨਹੀਂ ਹੋਸ਼ ਰਹੀ ਕਿ ਕੀ ਹੋਇਆ ਅਤੇ ਕੀ ਨਹੀਂ ਹੋਇਆ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਵੈਨ ਦੇ ਵਿੱਚ, ਘਰ ਵਾਲਿਆਂ ਨੂੰ ਪਤਾ ਲੱਗ ਗਿਆ, ਉੱਥੇ TV 'ਤੇ ਨਿਊਜ਼ ਚੱਲ ਗਈ। ਉਹ ਵੱਡੇ ਭਾਈ ਇਕਬਾਲ ਸਾਹਿਬ ਨੂੰ ਆਦਤ ਹੈਗੀ ਸੀ ਰਾਤੀ ਲੇਟ ਆਵਰ TV ਬੈਠ ਕੇ ਦੇਖਣ ਦੀ, ਖਬਰਾਂ ਦੇਖਦੇ। ਉਹ TV ਦੇ ਉੱਤੇ ਕਿਤੇ ਨਿਊਜ਼ ਚੱਲ ਗਈ ਕਿ ਇਸ ਤਰ੍ਹਾਂ ਕਰਕੇ ਐਕਸੀਡੈਂਟ ਹੋ ਗਿਆ। ਉਹਨਾਂ ਨੇ ਘਰ ਫੋਨ ਕੀਤਾ ਅਤੇ ਇਸ ਵੇਲੇ ਇਹਨਾਂ ਨੇ ਫਿਰ ਉੱਥੋਂ ਫੋਨ ਕੀਤਾ, ਮੇਰਾ ਫੋਨ ਉੱਥੋਂ ਕਿਸੇ ਟੈਕਨੀਸ਼ੀਅਨ ਚੁੱਕ ਲਿਆ। ਉਹਨਾਂ ਨੇ ਕਹੀ ਫਾਰੂਕ ਸਾਹਿਬ ਸ਼ੂਟਿੰਗ ਕਰਦੇ ਪਏ ਨੇ ਅਤੇ ਲਿਆਦਾ ਫੋਨ ਸਾਡੇ ਕੋਲ ਹੈਗਾ। ਇਹਨਾਂ ਨੇ ਕਿ ਉਹ ਝੂਠ ਬੋਲ ਰਹੇ ਸੀ ਕਿ ਐਕਸੀਡੈਂਟ ਦੱਸ ਨਹੀਂ ਸੀ ਰਹੇ। ਉਹ ਫਿਰ ਪਤਾ ਲੱਗ ਗਿਆ ਇਹਨਾਂ ਨੇ, ਇਹਨਾਂ ਨੇ ਫਿਰ ਆਪਣੇ ਸੋਰਸ ਦੇ ਨਾਲ ਉੱਥੋਂ ਘਰ ਕਰਾ ਕੇ ਅਤੇ ਮੇਰਾ ਰਿਕੁਐਸਟ ਕੀਤੀ ਡਾਕਟਰਾਂ ਦੇ ਅੱਗੇ। ਉਹਨਾਂ ਨੇ ਫਿਰ ਸ਼ਬੀਰ ਸ਼ਾਹ ਸਾਹਿਬ ਦੀ ਡੈੱਡ ਬੋਡੀ ਦੇ ਨਾਲ ਮੈਨੂੰ ਪਾਇਆ, ਗੱਠੜੀ ਚੇਂਜ ਕਰਕੇ ਬੰਨ ਬਣਾ ਕੇ, ਲੱਤਾਂ ਸਾਰੀਆਂ ਮੇਰੇ, ਇਹ ਸਾਰਾ ਟੁੱਟ ਗਿਆ ਸਾਰਾ, ਇਹ ਸਾਰੇ ਇੱਥੋਂ ਤੱਕ ਮੇਰੇ ਪਲੇਟਾਂ ਪਈਆਂ ਨੇ ਇਹ 3 ਪਸਲੀਆਂ ਦੇ ਨਹੀਂ ਟੁੱਟ ਗਈਆਂ ਨੇ। ਉਸ ਤੋਂ ਬਾਅਦ ਇਹਨਾਂ ਨੇ ਇੱਥੋਂ ਰਿਸੀਵ ਕੀਤਾ, ਸ਼ੇਖ ਅਕਰਮ ਸਾਹਿਬ ਨੇ ਕਿਹਾ, ਕਹਿੰਦੇ ਯਾਰ ਇਹਨੇ ਬਚਣਾ ਬੁਚਣਾ ਤਾਂ ਕੋਈ ਨਹੀਂ ਗਾ, ਅਤੇ ਜੇ ਇਹ ਮਰ ਜਾਵੇ ਤਾਂ ਇਹਨੂੰ ਉੱਥੇ ਹਸਪਤਾਲ ਉੱਥੇ ਸੁੱਟ ਕੇ ਨਾ, ਅਤੇ ਸ਼ਬੀਰ ਸ਼ਾਹ ਦੀ ਡੈੱਡ ਬੋਡੀ ਲੈ ਜਾਓ ਇਹਦੇ ਘਰ। ਸ਼ੇਖ ਅਕਰਮ ਸਾਹਿਬ ਨੇ ਕੋਈ ਅੱਛਾ ਬਿਹੇਵੀਅਰ ਨਹੀਂ ਕੀਤਾ। ਅਤੇ ਉਸ ਤੋਂ ਬਾਅਦ ਫਿਰ ਫੈਮਿਲੀ ਮੈਂਬਰ ਜਾਂ ਬਾਕੀ ਮੈਨੂੰ ਦੱਸਦੇ ਨੇ ਕਿ ਸਾਰਾ ਦਿਨ ਮੈਨੂੰ ਹੋਸ਼ ਰਿਹਾ ਜੀ, ਮੈਂ ਇੱਥੇ 1 ਅਪ੍ਰੈਲ ਨੂੰ ਪਹੁੰਚਿਆ ਇੱਥੇ, ਅਤੇ ਸਾਰਾ ਦਿਨ ਮੈਂ ਅਜਬ ਗੁਲ ਵਗੈਰਾ, ਅਜਬ ਗੁਲ ਸਾਹਿਬ ਉਧਰੋਂ ਅਰਬਾਜ਼, ਇਹ ਸਭ ਲੋਕ, ਸ਼ੇਖ ਅਕਰਮ ਸਾਹਿਬ ਹੈ ਅਤੇ ਇਹ ਸਭ ਲੋਕ ਉੱਥੇ ਆਏ ਨੇ ਮੇਰੇ ਕੋਲ, ਕੈਸਰ ਸਨਾਉਲਾ ਆਪਣੇ, ਇਹ ਕੈਸਰ ਸਨਾਉਲਾ ਸਾਹਿਬ ਨੇ ਬੜੀ ਉਦੋਂ ਤਮਾਸੀਲ ਵਾਲੇ, ਉਹ ਹੁਣ ਤਮਾਸੀਲ ਵਾਲੇ ਹੋ ਗਏ ਨੇ, ਬਾਕੀ ਤਮਾਸੀਲ ਤਾਂ ਜਿਹਦਾ ਹੈ ਵੀ ਆ ਜੀ, ਉਦੋਂ ਮੈਟਰੋਪੋਲ ਸੈਨਮੇ ਦੇ ਮੈਨੇਜਰ ਹੈਗੇ ਸੀ, ਹੈ ਤਮਾਸੀਲ ਅਤੇ ਇਹਨਾਂ ਦੀ ਇਹਨੇ ਕੀ, ਮੈਂ ਮੇਰੇ ਮੂੰਹ ਕੁਛ ਨਿਕਲ ਜਾਏਗਾ ਕਿਉਂਕਿ ਸੈਯਦ ਇਫਜ਼ਾਲ ਅਹਿਮਦ ਉਹ ਮੇਰਾ ਬੜਾ ਅੱਛਾ ਫਰੈਂਡ ਸੀ, ਸਾਡਾ ਆਪਸ ਵਿੱਚ ਬੜਾ ਗਾਲੀ ਗਲੋਸ ਸੀ, ਮਾਂ ਭੈਣ ਦਾ ਗਾਲੀ ਗਲੋਸ ਸੀ, ਬੜਾ ਫਰੈਂਕ ਸੀ ਅਸੀਂ ਦੋਵੇਂ ਨੇ ਆਪਸ ਵਿੱਚ। ਔਰ ਮੈਂ ਤਮਾਸੀਲ ਦਾ 5 ਸਾਲ ਤੱਕ ਇੰਚਾਰਜ ਰਿਹਾ, ਮੈਂ ਤਮਾਸੀਲ ਦਾ ਜਨਮ ਜਨਮ ਕੀ ਮੇਰੀ ਚਾਦਰ,
ये तेरे कमाल के बंदे और इस तरह तीन चार ड्रामे जेड़े सी हो मैं उत्थे रहा वहां बड़ा डिसेंट आदमी सी लेकिन वो भी बस ओदी उत्तों आ गई सी हकार बोलन लग पिया सी बहुत बहुत उन्होंने कहना ना मैं कह यार सैयद हकार चंगा नहीं हुंदा ते ए ना करया कर तू यार तुम्हें क्या पता है आर्टिस्ट आर्टिस्ट होता है फलाना होता है बड़ा समझाया उन्होंने लेकिन नहीं अखीर देख लो अल्लाह माफी अल्लाह माफ करे जिन्हां ते उन्होंने बड़ा यकीन सी ना उन्होंने रख के उन्होंने मार दिता है बड़ा डिसेंट आदमी सी जिंदगी दे आखरी कई साल उन्होंने तनहाई च गुजार दिते मैं कहना कि जी वह मैनू एक अच्छी तरह याद है गल कि असी बैठे सी तेरे ये तेरे कमाल के बंदे की रैसल करने पे असं बैठे असी तो डे टाइम से रैसल सी हालांकि अमान उल्ला साहब की अल्लाह बख्शे उन्हों की तमासील दे एंट्री बैन ही सी इन्हों आपस इख्तलाफात है इफ्जाद साहब तो उन्होंने एंट्री बैन ही सी तो किसी ने कह कुआ के उतों की तो वह कित ड्यूरिंग रैसल और तमासील हाल के बिच आ गए तो पिछे लुके ना लास्ट रो दे विच बैठे सी तो मैं इफ्जाल अहमद तो बाकी सारे आर्टिस्ट वगैरह सारे सरदार कमाल गोची खां तो ये सारे ने स्टेज दते गए असी अगे फ्रंट उत्थे बैठे रैसल कर रहे देख रहे इफ्जाल अहमद किसी कितने शॉर्ट कि उन्होंने रैसल करते करते ना पिछे एकदम क्लैब की आवाज आई तो इफ्जाल साहब ने पिछे मुड़ के देखा ये कौन उल्लू का पट्ठा क्रैप कर रहा है वो मान उल्ला और दो तीन नाल बंदे इन करके उठ के खलोते ने उसे इनको किसने आने की इधर इजाजत दी निकालो इनको बाहर सिक्योरिटी तो मान उल्ला साहब ने एक लफज जान लगे क्या है उन्होंने उन्हें कि जी भावें कुछ भी है जी जो ड्रामा जड़ा होंगे ना सिर्फ तमाशील च होंगे बाकी तो सारा कंजरखाना है ऐ कह के तो चला गया और वाकई हकीकत भी यह हुई बड़ा मेहनती आदमी सी बड़ा बारीक आदमी सी और वो जो टीचर है गए सी ना वो बहुत बड़े आदमी सी बेशक वो शायद वो मेरे ख्याल उन्होंने रूहानी टीचर सी या शायद हकीकत उन्होंने को कुछ सीखा सी लेकिन ओदे नाल दा बंदा पाकिस्तान च मैं नहीं अज तक देखिया टीचर कौन सन जी ओ कहंदे सी कि मेरे टीचर मेरे उस्ताद ने लेकिन ओ अपने टीचर वर्गी गल उहनां च नहीं सी ओ अपना टीचर अशफाक अहमद साहब नूं मानदे सी अल्लाह ऐ जड़ा नाम तमासील जड़ा गया ना जी ये भी अशफाक अहमद साहब ने उन्हां नूं दिता सी सिलेक्ट किया सी तमासील ये कुरान दा लफज है ये कुरान का लफज है तमासील कि किसी चीज़ नूं गुजरे वाकियात नूं दोहराना नकल करना या एक्ट करके दिखाना उन्हें तमसील कहते हैं अच्छा जी असी वापस चलेंगे हॉस्पिटल ही तुसी हॉस्पिटल्स हो उत्थे कैसर सनाउल्लाह अरबाज़ खान अजब गुल शेह अकरम जी
ਅਤੇ ਉਸ ਤੋਂ ਬਾਅਦ ਫਿਰ ਸਟਾਰਟ ਤੇ ਇੱਕ ਦੋ ਤਿੰਨ ਦਿਨ ਜਿਹੜਾ ਇਹਨਾਂ ਨੇ ਐਫਰਟ ਕੀਤੀ, ਨੱਟ ਭਾਜੀ ਕੀਤੀ, ਮੈਨੂੰ ਬੈੱਡ ਦਵਾਉਣ ਦੇ ਵਿੱਚ ਮੈਂ ਤਾਂ ਤਕਰੀਬਨ ਇੱਕ ਮਹੀਨਾ ਤਾਂ ਮੈਂ ਸਟੇਚਰ 'ਤੇ ਪਿਆ ਰਿਹਾ, ਬੈੱਡ ਨਹੀਂ ਮਿਲਿਆ, ਮੈਂ ਫੇਂਟ ਹੋ ਗਿਆ ਸਾਂ, ਮੈਂ ਕੌਮੇ 'ਚ ਚਲਾ ਗਿਆ। ਮੇਰੇ ਘਰ ਵਾਲੇ ਕਹਿੰਦੇ ਨੇ ਕਿ ਜੀ ਉਹ ਕੈਸਰ ਸਨਾਉਲਾ ਸਾਹਿਬ ਨੇ ਇੱਕ ਮਹੀਨੇ ਬਾਅਦ ਐਫਰਟ ਕਰਕੇ ਅਤੇ ਬੈੱਡ ਦਵਾਇਆ ਸੀ, ਅਤੇ ਮੈਂ 2 ਮਹੀਨੇ 10 ਦਿਨ ਤੱਕ ਮੈਂ ਕੌਮੇ 'ਚ ਰਿਹਾ। ਉਸ ਦੌਰਾਨ ਮੈਨੂੰ ਕਿਸੇ ਨੇ ਕਿਸੇ ਵੀ ਕਿਸਮ ਦੀ ਕੋਈ ਹੈਲਪ ਨਹੀਂ, ਕੋਈ ਕੁਛ ਨਹੀਂ, ਕਿਸੇ ਨੇ ਕੋਈ ਖਬਰ ਨਹੀਂ ਲਈ ਮੇਰੀ। ਇਹ ਬੱਚੇ ਹੈਗੇ ਸੀ, ਇਹ ਸੀ ਮੇਰਾ ਬੇਟਾ ਨਵਾਜ਼ ਹੈਗਾ, ਉਹ ਸ਼ਗਿਰਦ ਮੈਂ ਦਾਦਾ ਉਸਤਾਦ ਦਾ ਲੱਗਦਾ, ਉਹ ਸੀ ਖੁਰਮ ਸੀ, ਇਹ 3-4 ਲੜਕੇ, ਅਸਮਤ ਸ਼ਾਹ ਸਾਹਿਬ ਉਹ ਮੇਰੇ ਸੀਨੀਅਰ ਨੇ, ਅਸਮਤ ਸ਼ਾਹ ਸਾਹਿਬ ਉਹਨਾਂ ਦਾ ਪੈਰ ਕੱਟਿਆ ਗਿਆ ਹੁਣ, ਅਤੇ ਉਹਦਾ ਮੈਨੂੰ ਬੜਾ ਅਫਸੋਸ ਹੋਇਆ। ਉਹ ਬਹੁਤ ਡੀਸੈਂਟ ਆਦਮੀ, ਬੜਾ ਜਿਹਨੂੰ ਕਹਿੰਦੇ ਨੇ ਕੰਪਲੀਟ ਫੋਟੋਗ੍ਰਾਫਰ, ਉਹ ਕੰਪਲੀਟ ਫੋਟੋਗ੍ਰਾਫਰ ਹੈਗੇ ਇਸ ਪਾਕਿਸਤਾਨ 'ਚ ਇਸ ਵੇਲੇ, ਅਸਮਤ ਸ਼ਾਹ ਸਾਹਿਬ। ਉਹਨਾਂ ਤੋਂ ਬਾਅਦ ਜਾ ਕੇ ਕਿਤੇ ਮੇਰੀ ਵਾਰੀ ਆਉਂਦੀ ਹੈ ਹੁਣ ਇਸ ਵੇਲੇ ਮੌਜੂਦਾ ਦੌਰ ਦੇ ਵਿੱਚ, ਵਰਨਾ ਕੰਪਲੀਟ ਕੰਮ ਕਿਸੇ ਨੇ ਨਹੀਂ ਸਿੱਖਿਆ। 2 ਮਹੀਨੇ 10 ਦਿਨ ਤਾਂ ਸਭ ਕੋਈ ਨਹੀਂ, ਫਿਰ 2 ਮਹੀਨੇ 10 ਦਿਨ ਗੁਜ਼ਰਨ ਤੋਂ ਬਾਅਦ ਜਿਸ ਵੇਲੇ ਮੈਂ ਕੌਮੇ 'ਚੋਂ ਬਾਹਰ ਆਇਆ, ਅਤੇ ਉਸ ਦੌਰਾਨ ਫਿਰ ਇੱਕ ਦਿਨ ਅੱਲਾ ਜ਼ਿੰਦਗੀ ਤੰਦਰੁਸਤੀ ਦੇ, ਉਹਨਾਂ ਨੂੰ ਹਸਨ ਸਾਦਕ ਸਾਹਿਬ ਆਏ ਸੀ ਮੇਰੇ ਕੋਲ, ਇਹ ਜਿਹੜੇ ਆਪਣੇ ਨੋਹਾ ਖਵਾਨ ਜੀ ਜੀ, ਉਹ ਆਏ ਸੀ ਮੇਰੀ ਖਬਰ ਲੈਣ ਲਈ। ਇੱਕ ਵਾਰੀ ਉਹ ਆਏ ਨੇ, ਔਰ ਅੱਜ ਤੱਕ ਇਹ ਵਕਤ ਆ ਗਿਆ। ਫਰਕ ਸਾਹਿਬ, ਮੇਰਾ ਇੱਕ ਸਵਾਲ ਹੈਗਾ ਕਿ ਫਿਲਮ ਇੰਡਸਟਰੀ ਜਿਹੜੀ ਹੈ ਉਹਨੇ ਤੁਹਾਨੂੰ ਬੜੀ ਇੱਜ਼ਤ ਦਿੱਤੀ, ਬੜੀ ਸ਼ੋਹਰਤ ਦਿੱਤੀ, ਇੱਕ ਟਾਪ ਵਕਤ ਵੀ ਚੱਲਦਾ ਰਹਿੰਦਾ ਹਰ ਬੰਦੇ ਦਾ। ਅੱਛਾ, ਲੇਕਿਨ ਇੱਥੇ ਕਿਉਂ ਐਸਾ ਅੱਜ ਤੱਕ ਨਹੀਂ ਹੋ ਸਕਿਆ, ਕੋਈ ਐਸੀ ਐਨ ਜੀ ਓ, ਕੋਈ ਐਸੀ ਸੁਸਾਇਟੀ, ਕੋਈ ਐਸੀ ਤਨਜ਼ੀਮ, ਕੋਈ ਐਸਾ ਗਰੁੱਪ ਤਸ਼ਕੀਲ ਦਿੱਤਾ ਜਾਏ ਕਿ ਜਿਹੜੇ ਲੋਕ ਇਸ ਤਰ੍ਹਾਂ ਦੀ ਜ਼ਿੰਦਗੀ 'ਚ ਚਲੇ ਜਾਣ? ਸਦਾ ਬਾਦਸ਼ਾਹ ਤਾਂ ਅੱਲਾ ਦੀ ਹੈ ਨਾ, ਅਤੇ ਜ਼ਿੰਦਗੀ ਦੇ ਵਿੱਚ ਅੱਛਾ ਬੁਰਾ ਵਕਤ ਨਾਲ ਨਾਲ ਹੀ ਕਿਸੇ 'ਤੇ ਵੀ ਆ ਸਕਦਾ ਇੱਕ ਲੰਮੇ 'ਚ। ਮਤਲਬ ਹੁਣ ਤੁਰਕੀ ਵਾਲਾ ਵਾਕਿਆ ਆਇਆ, ਅਤੇ ਉੱਥੇ ਇੱਕ ਬਿਲਡਿੰਗ ਵਾਲਾ ਬੰਦਾ ਸੀ, ਅਤੇ ਉਹਨੇ ਉਹ ਇੱਕ ਫੈਮਲੀ ਸੀ ਅਤੇ ਉਹਨਾਂ ਨੂੰ ਕੱਢ ਦਿੱਤਾ। ਉਹਨਾਂ ਕਿਹਾ ਜੀ ਕਿਰਾਇਆ, ਉਹਨਾਂ ਕਿਹਾ ਅਸੀਂ ਨਹੀਂ ਇਸ ਤੋਂ ਜ਼ਿਆਦਾ ਨਹੀਂ ਦੇ ਸਕਦੇ, ਅਤੇ ਉਹਨੇ ਫਾਰਗ ਕਰ ਦਿੱਤਾ। ਅਤੇ ਅਗਲੇ ਚੰਦ ਘੰਟਿਆਂ ਬਾਅਦ ਉਹ ਬਿਲਡਿੰਗ ਹੀ ਮੌਜੂਦ ਨਹੀਂ ਸੀ ਆਇਆ, ਠੀਕ ਹੈ ਜੀ। ਅਤੇ ਮਤਲਬ ਸਦਾ ਬਾਦਸ਼ਾਹ ਤਾਂ ਅੱਲਾ ਦੀ ਹੈ, ਇਹ ਸਭ ਕੁਛ ਬਰਬਾਦ ਹੋ ਜਾਣ ਵਾਲਾ ਹੈ। ਲੇਕਿਨ ਬੜੀ ਛੋਟੀ, ਸੋਰੀ ਮੈਂ ਗੱਲ ਤੁਹਾਡੀ ਕੱਟਣਾ, ਇੱਕ ਯੂਨੀਅਨ ਜੀ ਬਣੀ ਸੀ ਇਹਨਾਂ ਦੀ, ਪ੍ਰੋਡਿਊਸਰ ਐਸੋਸੀਏਸ਼ਨ, ਡਾਇਰੈਕਟਰ ਐਸੋਸੀਏਸ਼ਨ, ਆਰਟਿਸਟ ਐਸੋਸੀਏਸ਼ਨ, ਅੱਲਾ ਬਖਸ਼ ਇਕਬਾਲ ਸਾਹਿਬ ਜ਼ਿੰਦਾ ਸੀ ਉਦੋਂ। ਉਹਨਾਂ ਨੇ ਮੈਨੂੰ ਕਿਹਾ ਯਾਰ ਕਿ ਤੇਰੇ ਕੋ ਬੈਲੈਂਸ ਬੁਲੈਂਸ ਹੈਗਾ ਉਸ ਫਿਲਮ ਵੱਲ, ਸ਼ੇਖ ਅਕਰਮ ਸਾਹਿਬ ਵੱਲ? ਮੈਂ ਕਿਹਾ ਜੀ ਮਨ ਤਾਂ ਕੋਈ ਯਾਦ ਨਹੀਂ ਹੈਗਾ, ਅਤੇ ਉਹਨਾਂ ਨੂੰ ਕੋ ਪੁੱਛ ਲਓ ਉਹਨਾਂ ਨੂੰ। ਉਹ ਜੀ ਪਤਾ ਪੁਤਾ ਕਿਤੇ ਸ਼ੇਖ ਅਕਰਮ ਸਾਹਿਬ ਨੇ ਮੰਨਿਆ ਕਿ ਆਹੋ ਜੀ ਇਹਦਾ 10-20 ਹਜ਼ਾਰ ਰੁਪਈਆ ਮੇਰੇ ਨਾਲ ਬੈਲੈਂਸ ਹੈਗਾ, ਠੀਕ ਹੈ। ਉਹ 20 ਹਜ਼ਾਰ ਰੁਪਏ ਦਾ ਚੈੱਕ ਉਹਨਾਂ ਨੇ ਅਕਰਮ ਸਾਹਿਬ ਨੇ ਮੰਨ ਦਿੱਤਾ, ਜੇ ਤੁਸੀਂ ਮੁਨਾਸਬ ਸਮਝੋ ਤਾਂ ਮੈਂ ਤੁਹਾਨੂੰ ਚੈੱਕ ਦਿਖਾ ਸਕਦਾ, ਮੇਰੇ ਕੋਲ ਪਿਆ ਅੱਜ ਤੱਕ ਕੈਸ਼ ਨਹੀਂ ਹੋਇਆ, 9 ਸਾਲ ਹੋ ਗਏ। ਹੁਣ ਤੁਸੀਂ ਐਨ ਜੀ ਓ, ਤੁਸੀਂ ਦੱਸੋ ਮੈਨੂੰ ਹੋਣੀ ਚਾਹੀਦੀ ਹੈ ਐਨ ਜੀ ਓ, ਦੇ ਇੱਥੇ ਬਣੇਗੀ ਅੱਲਾ ਜ਼ਿੰਦਗੀ ਤੰਦਰੁਸਤੀ ਦੇਵੇ ਕਾਮਰਨ ਸਾਹਿਬ ਨੂੰ, ਚੌਧਰੀ ਕਾਮਰਨ ਸਾਹਿਬ ਨੂੰ ਬੈਠੇ ਨੇ। ਮੈਨੂੰ ਪਰਸੋਂ ਐਵੇਂ ਕੱਲ੍ਹ ਕਿਸੇ ਨੇ ਕਹਿ ਦਿੱਤਾ ਕਿ ਯਾਰ ਉਹ ਚੌਧਰੀ ਕਾਮਰਨ ਸਾਹਿਬ ਟੈਕਨੀਸ਼ੀਅਨਾਂ ਲਈ ਬੜਾ ਕੁਛ ਕਰਦੇ ਪਏ ਨੇ, ਜੀ ਇਹ ਕਰਦੇ ਪਏ ਨੇ, ਉਹ ਕਰਦੇ ਪਏ ਨੇ, ਅਤੇ ਤੂੰ ਉਹਨਾਂ ਨੂੰ ਫੋਨ 'ਤੇ ਕਰ ਲੈ। ਮੈਂ ਕਿਹਾ ਯਾਰ ਮੈਂ ਕਦੀ ਇਹੋ ਜਿਹੇ ਕੰਮ ਨਹੀਂ ਕੀਤਾ,